ਅੱਜ ਆਪਣਾ 11ਵਾਂ ਦਿਨ ਤੇ ਪਿਛਲੇ 5 ਦਿਨ ਛੁੱਟੀ ਕਰਨ ਤੋਂ ਬਾਅਦ ਆਪਾਂ ਜਿਮ ਗਏ ਤੇ ਜਿਮ ਜਾਂਦੇ ਆਪਾਂ ਲਿਫਟ ਲਈ। ਲਿਫਟ ਲੈ ਕੇ ਆਪਾਂ ਉੱਪਰ ਗਏ। ਅੱਜ ਆਪਣਾ ਪੁੱਲ ਵਰਕਆਊਟ ਤੇ ਆਪਾਂ ਡੈਡ ਲਿਫਟ ਦੇ 4 ਸੈੱਟ 8 ਰੈਪੀਟੀਸ਼ਨਸ। ਉਸ ਤੋਂ ਬਾਅਦ ਆਪਾਂ ਨੈਟ ਪੁੱਲ ਡਾਊਨ 3 ਸੈੱਟਸ ਐਂਡ 12 ਰੈਪੀਟੀਸ਼ਨਸ। ਇਸ ਤੋਂ ਬਾਅਦ ਆਪਾਂ ਆਪਣੀ ਅਗਲੀ ਐਕਸਰਸਾਈਜ਼ ਤੇ ਗਏ ਚੈਸਟ ਸਪੋਰਟਡ ਸੀਟਡ ਰੋਜ਼ ਤੇ ਇਹਦੇ ਵੀ ਆਪਾਂ 3 ਸੈੱਟ ਤੇ 12 ਰੈਪੀਟੀਸ਼ਨਸ। ਫਿਰ ਆਪਾਂ ਗਏ ਰੋਪ ਫਿਲਸ ਪੁੱਲਸ ਤੇ ਇਹਦੇ ਵੀ 3 ਸੈੱਟ 12 ਰੈਪੀਟੀਸ਼ਨਸ ਲਾਏ। ਇਸ ਤੋਂ ਬਾਅਦ ਆਪਾਂ ਗਏ ਸਮਿਥ ਮਸ਼ੀਨ ਸ਼ਰਗਸ ਤੇ ਇਹਦੇ ਵੀ 3 ਸੈੱਟਸ ਤੇ 12 ਰੈਪੀਟੀਸ਼ਨਸ। ਫਿਰ ਆਪਾਂ ਆਪਣੀ ਲਾਸਟ ਐਕਸਰਸਾਈਜ਼ ਤੇ ਗਏ ਜਿਹੜੀ ਹੈ ਕਿ ਡੰਬਲ ਹੈਮਰ ਕਰਲਸ